ਮੈਂ ਰਣਜੀਤ ਸਿੰਘ, ਪੁੱਤਰ ਸਰਦਾਰ ਸਰਦਾਰਾ ਸਿੰਘ, ਪਿੰਡ ਪਮਾਲ, ਜ਼ਿਲ੍ਹਾ ਲੁਧਿਆਣਾ। ਮੈਂ 14-15 ਸਾਲ ਤੋਂ ਪਰਾਲੀ ਨੂੰ ਆਪਦੇ ਘਰ ਯੂਜ ਕਰਦਾ, ਮੇਰੇ ਕੋਲ ਡੇਅਰੀ ਫਾਰਮ ਆ, ਅਤੇ ਬਾਕੀ ਜੇ ਕੁਛ ਵੱਧ ਵੀ ਜਾਵੇ ਤਾਂ ਮੈਂ ਵਿੱਚ ਵਾਹ ਦਿੰਦਾ। ਅਤੇ ਜਿਹੜੀ ਮੇਰੀ ਬਿਜਾਈ ਆ ਝੋਨੇ ਦੀ, ਮੈਂ ਬਾਹਲੀ ਬਾਸਪਤੀ ਬੀਜਦਾ, ਬਾਸਪਤੀ ਨਾਲੇ ਤਾਂ ਮੈਨੂੰ ਤੂੜੀ ਦਾ ਕੰਮ ਦਿੰਦੀ ਆ ਅਤੇ ਨਾਲੇ ਪਰਾਲੀ ਮੇਰੀ ਯੂਜ ਹੋ ਜਾਂਦੀ ਆ। ਇਸ ਕਰਕੇ ਮੈਨੂੰ ਗੌਰਮੈਂਟ ਨੇ ਪ੍ਰਮਾਣ ਪੱਤਰ ਵੀ ਦਿੱਤਾ ਸੀ ਪਿਛਲੇ ਸਾਲ, ਅਤੇ ਮੈਨੂੰ ਮੇਰੇ ਖਾਤੇ 'ਚ ਥੋੜ੍ਹੀ ਘਣੀ ਸਬਸਿਡੀ ਵੀ ਭੇਜੀ ਸੀ ਵੀ ਇਹ ਬਹੁਤ ਚਿਰ ਤੋਂ ਪਰਾਲੀ ਦਾ ਵੀ ਕੰਮ ਕਰਦਾ ਆ ਰਿਹਾ, ਵੀ ਇਹਨੇ ਪਰਾਲੀ ਕਦੇ ਖੇਤ ਦੇ ਵਿੱਚ ਅੱਗ ਨਹੀਂ ਲਾਈ। ਮੈਂ ਅੱਗ ਨਹੀਂ ਲਾਈ, ਮੈਂ ਲੋਕਾਂ ਨੂੰ ਵੀ ਪ੍ਰੇਰਿਤ ਕਰਦਾ ਵੀ ਜਿਹੜੀ ਕਣਕ ਦੀ ਨਾੜ ਆ ਇਹ ਫੈਬਰਿਕ ਆ, ਇਹਨੂੰ ਵਿੱਚ ਵਾਹੋ। ਅਸੀਂ ਕਦੇ ਨਾ ਕਣਕ ਦੇ ਨਾ ਅਸੀਂ ਸਾਲ ਦੇ ਵਿੱਚ ਕਦੇ ਅੱਗ ਨਹੀਂ ਲਾਈ, ਸਾਡੀ ਜ਼ਮੀਨ ਦੀ ਸਿਹਤ ਵੀ ਵਧੀਆ ਆਮ ਲੋਕਾਂ ਨੂੰ ਘੁੰਮਾ ਦੇਣੀ। ਵਾਹਿਗੁਰੂ ਖਾਲਸਾ।